औज़ु बिल्लाहि मिनश शैतानिर रजीम बिस्मिल्लाहिर रहमानिर रहीम। इन्हां वाजे मौजूद हाँ असी बामकाम वाया वाली स्टेडियम तहसील वजीराबाद जिला गुजरांवाला। जनाब यह उस स्टेडियम है जो पाकिस्तान का बिल्कुल पहले नंबर पर वालीबाल का स्टेडियम बादशाह। यह मशीन लगिया ने जड़ियाँ ये स्टेडियम नाल मजीद कुछ तमीरात ने मुकम्मल करने कराने वास्ते ना इन्हें पूरी फैक्ट्री आफिस साहब ने इत्थे ला लई है। जनाब ए पिछे छोटी तुहानू दीवार नज़र आ रही होवेगी ए पिछली साइड तो यह जनाब स्पैशल गड्डियां की पार्किंग एरिया इहदा नाल तुहानू गेट नज़र आ रहा होगा। उस तों बाद जनाब इस स्टेडियम का व्यू है सर फ्रंट का बेहतरीन इंतजाम ने। जनाब इस सामने दो कमरे बने ने यह छोटी जी बारी नज़र आ रही है ये टिकट फरोख्त होंगे ने टिकटों के टाइम इतों वसूल की जाए ने। सर नाल एक बाथरूम नज़र आ रहा होगा इस सामने जनाब साढ़ा ही मोटरसाइकिल खलोते है। यह साढ़े सर स्टेडियम का जोड़ा ना इंट्री गेट वो नज़दीक असं पहुँच गए जनाब। यह जनाब वाया वाली स्टेडियम का इंट्री गेट है जनाब जितों असी पहले बंदे नंबर इंटर होंगे ने। फिर आफिस साहब ने कोई तमीरात शुरू की पाने कोई कमरे वगैरह कोई खिलाड़ियों के बहने की जगह बनाई जाए दी है जी ना ठीक है। हाँ जी जनरेटर पे है जो अगले दिन मैच होया जनाब इतने। यह जनाब स्टेडियम के अंदर के हालात ने। अस्सलाम वालेकुम सर की हाल जनाब ठीक हो जनाब। इस स्टेडियम का एंट्री गेट है इस तो बाद अंदर का जोड़े हालात ने वेखो एक बार जोड़ा ना जी इन्वेस्टमेंट इस स्टेडियम से हुई है ईरान को ने ता वास्ते असं आने कि पाकिस्तान का पहला या शायद दूजे नंबर पर स्टेडियम है। अंदर सर मुकम्मल भी मुकम्मल दीवारा जड़िया ने ब्लॉक ला के बनाई गई ने। यह जनाब इस स्टेडियम का स्टेज एरिया जनाब मेहमाना वास्ते जो इंतजाम है ठीक है जी। यह शायकीन है वालीबाल वास्ते बैठने की जगह जनाब। लाइटिंग का इंतजाम जो आफिस साहब ने मुस्तकिले कर दिते है उसकी वजह है भाई मैच जिस होंगे ने ना सारे इंतजाम किए ना मुकम्मल बेच ही तो नैट लगी है जो पिछले टाइम कोई दोस्त खेडते होने शौकीन जड़े ने वालीबाल के उस बाद जनाब लाइटिंग मुस्तकिल ला दी गई है ये उतली साइड तो सोलर प्लेटा नज़र आ रही ने तो यद मकसद इतने सोलर का इंतजाम भी इन्हें किया जनाब। एक बैक साइड से सोलर प्लेट नज़र आ रही होगी तो स्टेडियम वेख के जनाब हकीकतन दिल खुश हो गया तो हूँ असं आफिस साहब ने रबता करने अला हैर करे अगर रबता मैं किया पिया दिन भी असं अद्धे घंटे तक पहुँच जाने जनाब। तो फिर आफिस साहब अगर चंद जो इंटरव्यू के सवालत ने करने भाई आफिस साहब भी बी तुम किस तरह शौक लगे भाई इतनी इन्वेस्टमेंट की है स्टेडियम साहब पाकिस्तान होर भी बहुत ज़्यादा ने लेकिन इतनी ज़्यादा इन्वेस्टमेंट किसी बंदे नहीं की जनाब। मुकम्मल मुस्तकिल दीवारा ब्लॉक ला के अजे तक आफिस साहब के बकौले तो तमीर मुकम्मल नहीं हुई कुछ चीज़ा मजीद बनाने वाली जी बुए एक मशीन वगैरह खलोती है ना मेरे ख्याल हम सारे दोस्तों ने स्टेडियम का बेहतरीन व्यू नज़र आ गया वेदा। थोड़े इस पासे ना छां सी हूँ तकरीबन सारे दोस्तों सही तरीके नज़र आ रहा होना जनाब।
है जनाब स्टेडियम दी बैक साइड है जनाब। ਇਹ ਜੀ ਸਟੇਡੀਅਮ ਦੀ ਦੂਜੀ ਸਾਈਡ ਹੈ ਜਨਾਬ ਅਤੇ ਮਾਸ਼ਾਅੱਲਾ ਕਾਫੀ ਵੱਡੀ ਇਮਾਰਤ ਹੈ। ਜਿਹੜਾ ਬਰਾਮਦਾ ਨਜ਼ਰ ਆ ਰਿਹਾ ਇਹ ਸਿਰਫ ਪਲੇਅਰਾਂ ਦੇ ਗੱਡੀਆਂ ਖਿਲਵਾਉਣ ਦੀ ਜਗ੍ਹਾ ਤਾਂ ਕਿ ਮੌਸਮ ਦੇ ਹਾਲਾਤ ਦੀ ਵਜ੍ਹਾ ਤੋਂ ਨਾ ਪਰੇਡ ਵਗੈਰਾ ਉੱਤੇ ਨਾ ਪਵੇ। ਠੀਕ ਹੈ ਜੀ। ਇਹ ਜੀ ਉਰਲੀ ਦੀਵਾਰ ਲੰਬੀ ਨਜ਼ਰ ਆ ਰਹੀ ਹੈ, ਪਾਰਕਿੰਗ ਏਰੀਆ ਸੀ ਅਤੇ ਉਸ ਤੋਂ ਬਾਅਦ ਜਨਾਬ ਅਗਲੀ ਸਾਈਡ 'ਤੇ ਜਾ ਕੇ ਨਾ ਇਹ ਜਿਤਨੀ ਇਮਾਰਤ ਨਜ਼ਰ ਆ ਰਹੀ ਹੈ ਸਾਰੀ ਸਟੇਡੀਅਮ ਦੇ ਏਰੀਆ ਜਨਾਬ ਤੋੜ ਪਿੱਛੇ ਤਾਂ ਉਸ ਵੇਲੇ ਮੈਨੂੰ ਸ਼ੈਤਵਾਨ ਰਾਜੀਮ ਬਿਸਮਿਲ੍ਲਾ ਰਹਿਮਾਨ ਰਹੀਮ। ਜਨਾਬ ਅੱਜ ਅਸੀਂ ਮੌਜੂਦ ਹਾਂ ਵਾਹਿਆਂ ਵਾਲੀ ਸਟੇਡੀਅਮ ਜਿਹਦਾ ਮੁਕੰਮਲ ਵਿਊ ਅੱਗੇ ਜਨਾਬ ਨੂੰ ਵਿਖਾਇਆ ਅਤੇ ਕਾਫੀ ਸਾਰੇ ਦੋਸਤਾਂ ਦੇ ਆਪਸ ਆਪ ਸਵਾਲ ਸਨ ਸਾਡੇ ਕੋਲ ਬਈ ਇਹ ਇਤਨਾ ਸਟੇਡੀਅਮ 'ਤੇ ਖਰਚਾ ਕਿਸ ਤਰ੍ਹਾਂ ਕੀਤਾ ਗਿਆ, ਕਿਵੇਂ ਜਨਾਬ ਨੂੰ ਸ਼ੌਕ ਪੈਦਾ ਹੋਇਆ, ਕੀ ਵਜ੍ਹਾ। ਮੈਂ ਕਿਹਾ ਵੀ ਇੱਕ ਦਿਨ ਟਾਈਮ ਕੱਢ ਕੇ ਨਾ ਅਸੀਂ ਆਫਤ ਸਾਹਿਬ ਕੋਲ ਇਹਨਾਂ ਸਵਾਲਾਂ ਦਾ ਜਵਾਬ ਲੈਂਦੇ ਹਾਂ। ਲਿਆਦਾ ਹੁਣ ਆਫਤ ਸਾਹਿਬ ਇਹ ਦੱਸੋ ਵੀ ਤੁਹਾਨੂੰ ਸਟੇਡੀਅਮ ਦਾ ਕਿਸ ਤਰ੍ਹਾਂ ਸ਼ੌਕ ਪੈਦਾ ਹੋਇਆ? ਸਾਨੂੰ ਇਹ ਸਟੇਡੀਅਮ ਦਾ ਸ਼ੌਕ ਇਸ ਤਰ੍ਹਾਂ ਪੈਦਾ ਹੋਇਆ ਸੀ, ਅਸੀਂ ਬੜੀ ਦੂਰ ਪਲੇਅਰਾਂ ਨੂੰ ਵੇਖਣ ਜਾਂਦੇ ਸਾਂ ਲੇਕਿਨ ਓਪਨ ਮੈਚ ਜਿਹੜੇ ਸਨ ਉਹ ਵੇਖੇ ਨਹੀਂ ਸਨ ਜਾਂਦੇ, ਕਾਫੀ ਰਸ਼ ਹੁੰਦਾ ਸੀ। ਇਸ ਵਜ੍ਹਾ ਤੋਂ ਅਸਾਂ ਇਹ ਕੋਸ਼ਿਸ਼ ਕੀਤੀ ਕਿ ਆਪਣਾ ਸਟੇਡੀਅਮ ਬਣਾਈਏ ਅਤੇ ਆਪਣਾ ਸਟੇਡੀਅਮ ਬਣਾ ਕੇ ਪਲੇਅਰਾਂ ਨੂੰ ਉੱਥੇ ਕੰਮ ਸਾਹਮਣੇ ਲਿਆ ਕੇ ਅਤੇ ਨਾਲੇ ਆਵਾਮ ਨੂੰ ਤਸਰੀਹ ਦਾ ਮਾਹੌਲ ਵਿਖਾਇਆ ਗਿਆ। ਠੀਕ ਹੋ ਗਿਆ। ਇਹ ਜਨਾਬ ਬਾਬਾ ਸਾਹਿਬ ਇਹ ਫਰਮਾਉਂਦੇ ਨੇ ਵੀ ਅਸੀਂ ਇਸ ਪਾਸੇ ਬਣਾਇਆ ਵੀ ਅਸੀਂ ਜਿੱਥੇ ਆਪ ਵਾਲੀਬਾਲ ਦਾ ਸ਼ੌਕ ਰੱਖਦੇ ਹਾਂ ਬੜੀ ਦੂਰ ਤੱਕ ਮੈਚ ਵੇਖਣ ਜਾਂਦੇ ਸਾਂ ਲੇਕਿਨ ਵਜ੍ਹਾ ਉੱਥੇ ਰਸ਼ ਦੀ ਵਜ੍ਹਾ ਤੋਂ ਕਾਫੀ ਜਗ੍ਹਾ ਜਗ੍ਹਾ ਨਹੀਂ ਲੱਭਣੀ, ਕਾਫੀ ਬੰਦੇ ਦਾ ਵਕਫੀਅਤ ਨਹੀਂ ਕਿਉਂਕਿ ਉੱਥੇ ਰਸ਼ ਬਹੁਤ ਜ਼ਿਆਦਾ ਹੋ ਜਾਂਦਾ, ਹਰ ਜਗ੍ਹਾ ਬੰਦੇ ਜਗ੍ਹਾ ਨਹੀਂ ਸੀ ਲੱਭਦੀ। ਅਤੇ ਆਹਦੇ ਫਿਰ ਅਸੀਂ ਰਸਤੇ ਡਿਸਾਈਡ ਕਰ ਲਿਆ ਵੀ ਅਸੀਂ ਆਪਣਾ ਸਟੇਡੀਅਮ ਬਣਾ ਕੇ ਆਪ ਬੰਦਿਆਂ ਨਾਲ ਬੈਮ ਨੂੰ ਮੈਚ ਵੀ ਵਿਖਾਈਏ ਔਰ ਪਲੇਅਰਾਂ ਨਾਲ ਰਾਬਤਾ ਵੀ ਆਪ ਹੀ ਕਰੀਏ। ਅਤੇ ਜਨਾਬ ਕਿਤਨਾ ਕੁ ਸਾਰਾ ਖਰਚਾ ਹੋ ਗਿਆ ਸਟੇਡੀਅਮ 'ਤੇ? ਤਕਰੀਬਨ 35 ਕੁ ਲੱਖ ਰੁਪਈਆ ਇਸ 'ਤੇ ਖਰਚਾ ਹੋ ਗਿਆ। ਮਾਸ਼ਾਅੱਲਾ ਜਨਾਬ 35 ਲੱਖ ਦੀ ਜਨਾਬ ਹਾਫਿਜ਼ ਸਾਹਿਬ ਨੇ ਇਨਵੈਸਟਮੈਂਟ ਕਰ ਦਿੱਤੀ ਹੈ ਅਤੇ ਇਹ ਹੁਣ ਮੁਕੰਮਲ ਹੋ ਗਿਆ ਜਾਂ ਕੋਈ ਟਾਈਮ ਰਹਿੰਦਾ ਇਹਦਾ? ਇਹ ਮੁਕੰਮਲ ਹੋਣਾ ਹਾਲੇ, ਤਕਰੀਬਨ ਇਹਦੀ ਫਿਨਿਸ਼ਿੰਗ ਮੁਕੰਮਲ ਰਹਿੰਦੀ ਹੈ। ਠੀਕ ਹੋ ਗਿਆ। ਫਿਨਿਸ਼ਿੰਗ ਵੀ ਮਕਸਦ ਹੈ, ਪਲਸਤਰ ਵਗੈਰਾ ਹੀ ਅਗੇਨ ਕੀਤਾ ਜਾਏਗਾ? ਹਾਂਜੀ। ਅਤੇ ਇਹਦੀ ਬਾਹਰ ਬੂਹੇ ਅੱਗੇ ਫੈਕਟਰੀ ਲੱਗੀ ਹੋਈ, ਇਹਦੇ ਰਿਲੇਟਡ ਲੱਗੀ ਹੈ ਜਾਂ ਮਜ਼ੀਦ ਜਿਹੜੀ ਪਿੱਛੇ ਕੰਮ ਕਰਨੇ ਵਾਲਾ ਉਹਦੇ ਵਾਸਤੇ? ਹਾਂਜੀ ਇਹਦੇ ਵਾਸਤੇ ਲੱਗੀ। ਮੈਂ ਉਹਨਾਂ ਅੱਗੇ ਵਿਊਜ਼ ਵਿਖਾਈਏ ਸਾਰੇ ਦੋਸਤਾਂ ਨੂੰ ਵੀ ਬਾਹਰ ਇੱਕ ਫੈਕਟਰੀ ਲਾਈ ਆਫਿਸ ਸਾਹਿਬ ਨੇ ਬਕਾਇਦਾ ਬਲਾਕਾਂ ਦੀ ਇਸ ਚੀਜ਼ ਦੀ ਵੀ ਅਸੀਂ ਮੁਕੰਮਲ ਕਰਨੇ ਤਾਂ ਕਿ ਸੈਟਅਪ ਰੱਖਣਾ ਹੀ ਆਪਣੇ ਕੋਲ, ਬਲਾਕ ਸਾਨੂੰ ਪਰਿਉਂ ਜਾ ਕੇ ਲਿਆਉਣੇ ਨਾ ਪੈਣ। ਅਤੇ ਹੋਰ ਆਫਿਸ ਸਾਹਿਬ ਇਹਦੇ 'ਚ ਹੋਰ ਵੀ ਕੋਈ ਬੰਦੇ ਹਿੱਸੇਦਾਰ ਨੇ ਜਾਂ ਬਦਾਤੇ ਖੁਦ ਵੀ? ਇਹ ਸਿਰਫ ਮੈਂ ਆਪ ਹੀ ਹਾਂ, ਬਦਾਤੇ ਖੁਦ ਮੇਰਾ ਆਪਣਾ ਹੈ। ਮਾਸ਼ਾਅੱਲਾ ਜੀ। ਬਹੁਤ ਹੋਰ ਕੋਈ ਆਫਿਸ ਸਾਹਿਬ ਕਿਤਨੇ ਭਾਈ ਤੁਸੀਂ ਕਿਤਨੇ ਹੋ? ਚਲੋ ਕੋਈ ਜ਼ਾਤੀ ਮਾਲੂਮਾਤ ਹੀ ਆਫਿਸ ਸਾਹਿਬ ਕੋਈ ਲੈ ਲੈਂਦੇ ਹਾਂ, ਕੋਈ ਫਾਇਦਾ ਉਠਾਉਂਦੇ ਹਾਂ ਨਾ ਕੋਈ? ਠੀਕ ਹੈ। ਅਸੀਂ ਭਾਈ ਦੇ ਦੋਵਾਂ ਲੇਕਿਨ ਅਸੀਂ ਕਦਨ ਵਗੈਰਾ ਜਿਹੜੇ ਹਾਂ ਉਹ ਯਾਰਾਂ ਵਾਂ, ਉਹ ਇੰਜ ਹੀ ਸਮਝੋ ਆਪਣੇ ਭਾਈ ਨੇ ਸਾਰੇ ਹੀ। ਠੀਕ ਹੋ ਗਿਆ ਜਨਾਬ। ਠੀਕ ਹੈ ਜਨਾਬ, ਇਹ ਜਿਹੜੀ ਮਾਲੂਮਾਤ ਸਨ ਆਫਿਸ ਸਾਹਿਬ ਦੀਆਂ ਤੁਹਾਡੇ ਕੋਲ ਆ ਗਈਆਂ ਨੇ ਅਤੇ ਕਾਫੀ ਸਾਰੇ ਦੋਸਤਾਂ ਦਾ ਸਵਾਲ ਸੀ ਵੀ ਯਾਰ ਹਕੀਕਤ ਸਾਨੂੰ ਪਤਾ ਲੱਗ ਜਾਓ, ਸਾਰੇ ਪਤਾ ਲੱਗ ਗਿਆ ਜਨਾਬ। ਅਸੀਂ ਬਹੁਤ ਖੁਸ਼ ਹੋਏ ਇਸ ਵੇਖ ਕੇ, ਆਫਿਸ ਸਾਹਿਬ ਦਾ ਸਾਡੇ ਇਲਾਕੇ ਦਾ ਫਖਰ ਨੇ ਅਤੇ ਸਾਡਾ ਮਕਸਦ ਹਕੀਕਤਨ ਦਿਲ ਖੁਸ਼ ਹੋਇਆ ਹੈ ਔਰ ਸ਼ਾਇਕਾਨ ਵਾਲੀਬਾਲ ਵਾਸਤੇ ਇੱਕ ਬਹੁਤ ਅੱਛਾ ਤੋਹਫਾ ਹੈ। ਲਿਆਦਾ ਸਾਰੇ ਦੋਸਤਾਂ ਦੀ ਸਾਡੀ ਰਿਕੁਐਸਟ ਹੈ ਕਿ ਆਫਿਸ ਸਾਹਿਬ ਦੇ ਸਟੇਡੀਅਮ ਦਾ ਇੱਕ ਦਫ਼ਾ ਜ਼ਰੂਰ ਵਿਜ਼ਿਟ ਕਰੋ ਅਤੇ ਆਫਿਸ ਸਾਹਿਬ ਬਜ਼ਾਤੇ ਖੁਦ ਵੀ ਇੱਕ ਨਫੀਸ ਔਰ ਅੱਛੇ ਅਖਲਾਕ ਦੇ ਮਾਲਕ ਨੇ ਜੀ। ਆਫਿਸ ਸਾਹਿਬ ਬੜਾ ਦਿਲ ਖੁਸ਼ ਹੋਇਆ ਸਟੇਡੀਅਮ ਵੇਖ ਕੇ ਅਤੇ ਹੁਣ ਦੱਸੋ ਵੀ ਅਰਸਾ ਕਿਤਨਾ ਲੱਗਿਆ ਅਤੇ ਕਦੋਂ ਤਮੀਰ ਇਹਦੀ ਸ਼ੁਰੂ ਕੀਤੀ ਗਈ ਹੈ ਜਨਾਬ? ਇਹ ਤਕਰੀਬਨ 4th ਮਹੀਨੇ 2021 'ਚ ਸਟਾਰਟ ਕੀਤਾ ਗਿਆ ਸੀ। ਅੱਛਾ। ਤਕਰੀਬਨ 7 ਮਹੀਨੇ ਇਸ ਦੀ ਤਮੀਰ ਤਾਂ ਮੁਕੰਮਲ ਲੱਗਿਆ ਸਾਨੂੰ, ਮੁਕੰਮਲ ਹੋਣ ਤੱਕ। ਜੀ ਜੀ। ਅਤੇ ਇਹਦੇ ਫਿਰ ਪਹਿਲਾ ਮੈਚ ਕਿਹਦਾ ਕਰਾਇਆ ਗਿਆ? ਇਹਦੇ ਤਾਂ ਪਹਿਲਾ ਮੈਚ ਫੈਸਲਪੁਰ ਵਿੱਚ ਪੱਟੀ। ਜੀ ਜੀ। ਦੂਸਰੀ ਟੀਮ ਜਿਹੜੀ ਹੈ ਜ਼ਿਆਦ ਮਦਰ ਕਰਨਾ ਅੱਜ ਮੁਨਾਸਿਬ ਹੁੰਦਾ ਦਾ ਆਇਆ। ਅੱਛਾ। ਇਹਦਾ ਮਕਸਦ ਕਿ 7 ਮਹੀਨੇ ਟੋਟਲ ਇਹ ਤਮੀਰ ਅਤੇ ਟਾਈਮ ਲੱਗਿਆ, ਮੁਸਲਸਲ 7 ਮਹੀਨੇ ਕੰਮ ਹੁੰਦਾ ਰਿਹਾ। ਜੀ। ਅਤੇ ਫਿਰ ਉਸ ਤੋਂ ਬਾਅਦ ਮਕਸਦ ਪਹਿਲਾ ਮੈਚ ਰੱਖਿਆ ਗਿਆ। ਇਹ ਹੁਣ ਤਕਰੀਬਨ ਮੈਂ ਵੀ ਸੁਣਿਆ ਵੀ ਹਰ ਮਹੀਨੇ ਇੱਕ ਮੈਚ ਰੱਖਿਆ ਜਾਂਦਾ? ਹਾਂਜੀ ਬਿਲਕੁਲ, ਹਰ ਮਹੀਨੇ ਇੱਕ ਮੈਚ। ਜੀ ਹਾਫਿਜ਼ ਸਾਹਿਬ ਕਹਿੰਦੇ ਨੇ ਅਸੀਂ ਹਰ ਮਹੀਨੇ 'ਚ ਇੱਕ ਮੈਚ ਜ਼ਰੂਰ ਕਰਾਉਂਦੇ ਹਾਂ ਕਿਉਂਕਿ ਤਰਤੀਬ ਇਸ ਤਰ੍ਹਾਂ ਬਣਾਈ ਗਈ, ਇਨਵੈਸਟਮੈਂਟ ਕੀਤੀ ਗਈ ਹੈ ਸ਼ੌਕ ਪੂਰਾ ਕਰਨ ਵਾਸਤੇ, ਲੇਕਿਨ ਵਜ੍ਹਾ ਹੈ ਵੀ ਹੁਣ 2 ਜਾਂ 4 ਜਾਂ 6 ਮਹੀਨੇ ਇੰਤਜ਼ਾਰ ਨਹੀਂ ਕਰਦੇ ਪਿਆ ਜਾਂਦੇ, ਅਸੀਂ ਹਰ ਮਹੀਨੇ 'ਚ ਇੱਕ ਡੇਟ ਲਾਜ਼ਮੀ ਲੈਂਦੇ ਹਾਂ। ਜੀ ਬਿਲਕੁਲ। ਅੱਛਾ, ਜਦੋਂ ਸਟੇਡੀਅਮ ਬਣਿਆ ਉਦੋਂ ਦਾ ਮਕਸਦ ਹਰ ਮਹੀਨੇ 'ਚ ਅਸੀਂ ਇੱਕ ਮੈਚ ਤੁਸੀਂ ਕਰਵਾ ਰਹੇ? ਹਾਂਜੀ, ਤਕਰੀਬਨ 6ਵਾਂ ਮੈਚ ਹੋ ਚੁੱਕਿਆ ਜਿਹੜੀ ਆ 18 ਤਰੀਕ ਹੋ ਰਹੀ ਹੈ। ਅੱਛਾ, ਮਕਸਦ ਕਿ 6 ਮਹੀਨੇ ਮੁਕੰਮਲ ਹੋਏ ਨੇ ਉਹਦੇ ਬਾਅਦ ਮਕਸਦ 6ਵਾਂ ਮੈਚ ਵੀ ਹੋ ਗਿਆ ਇਹਦੇ 'ਚ। ਹੁਣ ਨੈਕਸਟ ਡੇਟ ਸੁਣਿਆ ਸ਼ਾਨੀ ਰਾਣੀ ਨੇ ਇੱਕ ਬੜਾ ਜ਼ਬਰਦਸਤ ਚੈਲੰਜ ਕੀਤਾ ਦੋਵਾਂ ਸ਼ਾਨੀ ਅਤੇ ਬਾਸਕਟ ਕਲੱਬ ਨੇ ਆਪਸ ਵਿੱਚ? ਹਾਂਜੀ, ਜਿਹੜੀ ਟੀਮ ਵਿਨ ਕਰੇਗੀ ਉਹ 1 ਲੱਖ ਰੁਪਈਆ ਉਹਨੂੰ ਮਿਲਿਆ। ਜੀ, ਨੈਕਸਟ ਜਨਾਬ ਜਿਹੜਾ ਹੁਣ ਮੈਚ ਹੋ ਰਿਹਾ ਉਹਦੇ 'ਚ ਦੋਵਾਂ ਘਰਾਂ ਨੇ ਆਪਸ ਵਿੱਚ ਚੈਲੰਜ ਕੀਤੇ ਆ ਵੀ ਅਸੀਂ
एक लख रुपया इनाम वापस ही रखा जाए। हाँ जी। और जी टीम विन करे सिर्फ वो ही ले। हाँ जी बिल्कुल। दूसरी ये टीम है वो मकसद है रोटी खाए तो अपने काट। हाँ जी बिल्कुल। वो मैच की कोई डेट कोई तारीख का पता ऐलान किया जाएगा बड़ी जल्दी। अच्छा मकसद है कोई टीम ना रबता पे आता है इंशाल्लाह जल्दी ऐलान किया जाए। जो मकसद है कि जो हूँ मैच होना है इस टाइम ग्यारहवा महीना जा रहा है ना जी। हाँ। ते बार में जड़ा मैच हो वो इंशाल्लाह ताला इन दो सेटा के दरमियान ही। हाँ जी बिल्कुल ठीक हो गया। वो एक शायकीन बहुत अच्छा मैच लगेगा इंशाल्लाह देखने वास्ते। लिहाजा सारे के आपस साहब असी भी रिक्वेस्ट करने कि ज्यादा ज्यादा दोस्त आन इस जगह का विजिट करन। ते आपस साहब माशाल्लाह साढ़े इलाके का फखर ने ते वो शायकीन है वालीबाल के वास्ते एक बहुत अच्छी है इन्हें काबश अल्लाह ताला ने मजीद कामयाब किया। अफस साहब बताते हो तुम कुरान मजीद हाफिज़ भी किए या सिर्फ ना ही ना मैं किए माशाल्लाह मुकम्मल किए ये तो अल्लाह ताला बड़ी करम नवाजी आफत साहब से जनाब। ठीक है सर सन दो इजाजत मजीद किसी दोस्त अगर कोई जेने सवाल हो सा कमेंट करे इंशाल्लाह नेक्स्ट चक्कर जिस टाइम आफत साहब को जो तुम्हारे बकाया सवाल ने उन्होंने जवाब भी आफत साहब जरूर ला देने। ठीक है क्योंकि जेडे दोस्त सा कनैक्ट होंगे ने सिर्फ तुम्हारी एक कावज की वजह तो होंगे ने तो उन्होंने जवाब देना सा मकसद भी बनता है उन्होंने जवाब देना भी चाहिए सन। तो ठीक है सारे दोस्तों की बहुत मेहरबानी आफत साहब जनाब की बहुत मेहरबानी अल्लाह तुम खुश रखे। बहुत शुक्रिया।